ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ? ਸਭ ਠੀਕ ਠਾਕ। ਕਈ ਮੇਰੇ ਵੀਰ ਕਾਫੀ ਦਿਨਾਂ ਤੋਂ ਕਹਿ ਰਹੇ ਸੀ ਕਿ ਗੱਡੀ ਦੇ ਅੰਦਰੋਂ ਦੇਖਣਾ ਗੱਡੀ ਤੁਹਾਡੀ ਕੈਸੀ ਹੈ, ਇੰਟੀਰੀਅਰਸ ਜਿਹੜੇ ਹੈਗੇ ਗੱਡੀ ਦੇ ਉਹ ਦੇਖਣੇ ਆ। ਤੇ ਗੱਡੀ ਦੇ ਇੰਟੀਰੀਅਰਸ ਦਿਖਾਉਂਦੇ ਆ ਅੱਜ ਤੁਹਾਨੂੰ। ਅੱਜ ਜਿਹੜੀ ਗੱਡੀ ਹੈਗੀ ਹੈ ਮੇਰੇ ਕੋਲ ਉਹ ਹੈਗੀ ਆ ਜਿਹੜਾ ਸਭ ਤੋਂ ਜ਼ਿਆਦਾ ਬ੍ਰਾਂਡ ਹੈਗਾ ਨਾਰਥ ਅਮਰੀਕਾ 'ਚ, ਫਰਾਈਟਲਾਈਨਰ, ਅਤੇ ਫੁੱਲੀ ਆਟੋਮੈਟਿਕ ਆ। ਅਤੇ ਤੁਹਾਨੂੰ ਦਿਖਾਉਂਦੇ ਆ ਗੱਡੀ ਦੇ ਇੰਟੀਰੀਅਰਸ। ਸੋ ਇੰਟੀਰੀਅਰਸ ਦੇਖਣ ਵਾਸਤੇ ਤੁਸੀਂ ਕਹਿ ਰਹੇ ਸੀ, ਸੋ ਆਪਾਂ ਪਹਿਲਾਂ ਤੁਹਾਨੂੰ ਗੱਡੀ ਦੀ ਇੰਟੀਰੀਅਰ ਦਿਖਾ ਦਿੰਦੇ। ਇਹ ਅੰਦਰ ਡਬਲ ਬੈਡਰੂਮ ਟਾਈਪ ਹੁੰਦਾ, ਨੀਚੇ ਇੱਕ ਬੈਡ, ਨੀਚੇ ਸੁੱਤੇ ਹੋਏ ਅਗਰ ਤੁਸੀਂ ਬਾਹਰ ਦੇਖਣਾ ਤੇ ਤੁਸੀਂ ਬਾਹਰ ਦੇਖ ਸਕਦੇ ਹੋ ਆਪਾਂ ਕਿੱਥੇ ਖੜੇ ਆ ਜਾਂ ਕਿੱਥੇ ਰੁਕੇ ਹੋਏ ਆ, ਤੁਸੀਂ ਇੱਥੋਂ ਦੇਖ ਸਕਦੇ ਹੋ। ਇੱਥੋਂ ਬਾਹਰ ਦੇਖ ਸਕਦੇ ਹੋ। ਇਸ ਤਰ੍ਹਾਂ ਹੀ ਇੱਕ ਵਿੰਡੋ ਜਿਹੜੀ ਹੈ ਉਹ ਉਸ ਤਰਫ ਹੈ। ਉਸ ਤਰ੍ਹਾਂ ਤੁਸੀਂ ਇੱਥੇ ਬੈਠੇ ਹੋਏ ਬਾਹਰ ਦੇਖ ਸਕਦੇ ਹੋ ਕਿ ਬਾਹਰ ਕੀ ਹੋ ਰਿਹਾ। ਅੰਦਰ ਜਿਹੜਾ ਬੈਡਰੂਮ ਦੇ ਕੋਲ ਤੁਹਾਡੇ ਕੋਲ ਆਹ ਵਾਲੀ ਲਾਈਟ ਜਿਹੜੀ ਉੱਪਰ ਲਾਈਟ ਹੈ ਹੈਡ ਤੇ ਸਰਾਣੇ ਵਾਲੇ ਪਾਸੇ ਲਾਈਟ ਹੈ, ਉਹਦੇ ਵਾਸਤੇ ਇੱਕ ਸਵਿਚ, ਡੋਮ ਲਾਈਟਸ ਉੱਪਰ ਜਿਹੜੀਆਂ ਲਾਈਟਸ ਹੈਗੀਆਂ ਨੇ ਉਹਦੇ ਵਾਸਤੇ ਦੋ ਸਵਿਚ ਨੇ। ਔਰ ਅਗਰ ਅੱਗੇ ਡਰਾਈਵਰ ਜੋ ਹੈ ਉਹ ਕੋਈ ਮਿਊਜ਼ਿਕ ਸੁਣ ਰਿਹਾ ਔਰ ਤੁਹਾਨੂੰ ਆਵਾਜ਼ ਨਾ ਆਵੇ, ਪਿੱਛੇ ਦੇ ਸਪੀਕਰ ਬੰਦ ਹੋ ਜਾਂਦਾ, ਤੁਸੀਂ ਆਹ ਜਿਹੜਾ ਮਿਊਟ ਵਾਲਾ ਬਟਨ ਹੈ ਪਿੱਛੇ ਦੇ ਸਪੀਕਰਸ ਜਿਹੜੇ ਉਹ ਬੰਦ ਹੋ ਜਾਂਦੇ ਹੈ ਉਹਦੇ ਵਾਸਤੇ। ਆਹ ਤੁਹਾਡਾ ਪਾਵਰ ਪੁਆਇੰਟ ਹੈ, ਤੁਸੀਂ ਆਪਣਾ ਫੋਨ ਵਗੈਰਾ ਚਾਰਜ ਕਰ ਸਕਦੇ ਹੋ। ਆਹ ਜਿਹੜਾ ਹੈਗਾ ਇਹ AC, ਇਸ ਤਰਫ AC ਕੰਮ ਕਰਦਾ ਤੇ ਇਸ ਤਰਫ ਹੀਟਰ, ਤੇ ਇਹਨੂੰ ਆਪਾਂ ਬੰਦ ਮੋਡ ਤੇ ਰੱਖਦੇ ਹਾਂ। ਠੀਕ ਹੈ, ਜਦੋਂ ਜ਼ਰੂਰਤ ਹੋਗੀ, ਜਦੋਂ ਅਸੀਂ ਗੱਡੀ 'ਚ ਖੜੇ ਹੁੰਦੇ ਹਾਂ ਔਰ ਮਤਲਬ ਗੱਡੀ ਖੜੀ ਹੁੰਦੀ ਹੈ ਔਰ ਅਸੀਂ ਕੋਈ ਕਿਤੇ ਜਾ ਨਹੀਂ ਰਹੇ ਹਾਂ ਤੇ ਉਸ ਟਾਈਮ ਗੱਡੀ ਨੂੰ ਬੰਦ ਕਰਦੇ ਹਾਂ। ਔਰ ਆਹ ਜਿਹੜਾ ਸਿਸਟਮ ਹੈ ਇਹ ਗੱਡੀ ਦਾ ਫਿਊਲ ਬਚਾਉਂਦਾ ਹੈ ਔਰ ਖੜੀ ਗੱਡੀ ਦੇ ਵਿੱਚ ਸਾਨੂੰ AC ਚਲਾਉਣ ਦੀ ਜਾਂ ਹੀਟਰ ਚਲਾਉਣ ਦੀ ਜ਼ਰੂਰਤ ਨਹੀਂ ਪੈਂਦੀ। ਇਹਨੂੰ ਤੁਸੀਂ ਚਲਾਓਗੇ ਤੇ ਜਿਹੜੀ ਹੈ ਉਹ ਤੁਹਾਨੂੰ ਇਹ ਜਦੋਂ ਗੱਡੀ ਤੁਹਾਡੀ ਬੰਦ ਹੋਏਗੀ ਉਸ ਟਾਈਮ ਕੰਮ ਕਰੇਗਾ ਸਿਰਫ। ਜਦੋਂ ਇਹਨੂੰ ਚਲਾਓਗੇ ਤੇ ਤੁਹਾਡਾ ਹਵਾ ਤੁਹਾਨੂੰ ਅੰਦਰ ਉਹ ਰੋਟੇਟ ਹੁੰਦੀ ਰਹੇਗੀ। ਔਰ ਜਿਹੜਾ ਦੂਸਰਾ ਹੈ ਆਹ ਉੱਪਰ ਵਾਲਾ, ਆਹ ਵਾਲਾ ਜਿਹੜਾ ਬਟਨ ਹੈ ਇਹ ਹੀਟ ਵਾਸਤੇ। ਸਰਦੀਆਂ 'ਚ ਤੁਸੀਂ ਆਹ ਬਟਨ ਦੱਬ ਕੇ ਆਪਣੇ ਅਕੋਰਡਿੰਗ ਤੁਸੀਂ ਇਹਨੂੰ ਐਡਜਸਟ ਕਰਕੇ ਤੇ ਹੀਟ ਅੰਦਰ ਛੱਡ ਸਕਦੇ ਹੋ। ਬਾਕੀ ਇਹ ਸਮਾਨ ਰੱਖਣ ਵਾਸਤੇ ਸ਼ੈਲਫ ਹੈ, ਤੁਸੀਂ ਆਪਣਾ ਸਮਾਨ ਜੋ ਵੀ ਹੈ ਤੁਹਾਡਾ ਉਹਦੇ 'ਚ ਰੱਖ ਸਕਦੇ ਹੋ। ਇੱਕ ਇੱਥੇ ਸ਼ੈਲਫ ਹੁੰਦੀ ਹੈ ਤੁਹਾਡੇ ਆਫੀਸ਼ੀਅਲ ਕੰਮ ਕਰਨ ਵਾਸਤੇ, ਤੁਸੀਂ ਕੋਈ ਵੀ ਕਾਗਜ਼ੀ ਕੰਮ ਕਰਨਾ ਹੈ ਉਹਦੇ ਵਾਸਤੇ ਇੱਥੇ ਤੁਸੀਂ ਬੈਠ ਕੇ ਆਪਣੇ ਇਸ ਟੇਬਲ 'ਤੇ ਆਪਣਾ ਜੋ ਹੈ ਉਹ ਕੰਮ ਕਰ ਸਕਦੇ ਹੋ। ਇਹ ਇੱਕ ਕਿਸਮ ਦਾ ਜਿਸ ਬੋਰਡ ਹੁੰਦਾ, ਗੱਤਾ ਜਿਹਨੂੰ ਆਪਾਂ ਕਹਿੰਦੇ ਹਾਂ, ਉਸ ਤਰ੍ਹਾਂ ਕੰਮ ਕਰਦਾ। ਉਹਦੇ ਬਾਅਦ ਉੱਪਰ ਇੱਕ ਬੈੱਡ ਹੁੰਦਾ ਤੁਹਾਡੇ ਕੋ ਡਰਾਈਵਰ ਵਾਸਤੇ, ਉਹਦੇ ਵਾਸਤੇ ਵੀ ਇੱਧਰ ਵਿੰਡੋ ਹੁੰਦੀ ਹੈ, ਤੁਸੀਂ ਉੱਧਰ ਦੇਖ ਸਕਦੇ ਹੋ, ਇੱਧਰ ਦੇਖ ਸਕਦੇ ਹੋ। ਔਰ ਇੱਕ ਬੈੱਡ ਹੁੰਦਾ ਆ ਵੀ ਤੁਹਾਡਾ ਸਮਾਨ ਰੱਖਣ ਵਾਸਤੇ ਜਗ੍ਹਾ ਹੈ, ਕਬਰਡ ਨੇ। ਇੱਕ ਆ ਉੱਪਰ ਕਬਰਡ ਹੈ, ਇਹਦੇ 'ਚ ਤੁਸੀਂ ਆਪਣਾ ਸਮਾਨ ਰੱਖ ਸਕਦੇ ਹੋ, ਆਪਣਾ ਚੁੱਲ੍ਹਾ ਔਰ ਖਾਣੇ ਪੀਣੇ ਦਾ ਜੋ ਬਰਤਨ ਵਗੈਰਾ ਨਾ ਉਹਦੇ 'ਚ ਰੱਖ ਸਕਦੇ ਹੋ। ਔਰ ਆ ਤੁਹਾਡਾ ਫ੍ਰਿਜ ਦੇ ਵਿੱਚ ਖਾਣਾ, ਦੁੱਧ, ਵਟਐਵਰ ਜੋ ਤੁਸੀਂ ਲੈ ਕੇ ਆਉਂਦੇ ਹੋ ਉਹ ਫ੍ਰਿਜ 'ਚ ਰਹਿੰਦਾ। ਔਰ ਇਹ ਜਿਹੜਾ ਬੈੱਡ ਹੈ, ਬੈੱਡ ਦੇ ਨੀਚੇ ਤੁਹਾਡਾ ਬੰਕ ਹੁੰਦਾ,
ਇਹ ਜੀ ਤੁਸੀਂ ਜੋ ਵੀ ਕੋਈ ਸਮਾਨ ਰੱਖ ਸਕਦੇ ਹੋ। ਇੱਕ ਮਿੰਟ ਹੋਲਡ ਕਰੋ ਪਲੀਜ਼। ਤੁਸੀਂ ਇਹਨੂੰ ਖੋਲੋਗੇ, ਤੁਸੀਂ ਇਹਦੇ ਵਿੱਚ ਕੋਈ ਸਮਾਨ ਰੱਖ ਸਕਦੇ ਹੋ ਅੰਦਰ, ਰਾਈਟ। ਕਾਫੀ ਜ਼ਿਆਦਾ ਜਗ੍ਹਾ ਹੁੰਦੀ ਹੈ ਸਮਾਨ ਰੱਖਣ ਦੀ। ਇਹ ਸਰਦੀਆਂ ਵਾਸਤੇ ਚੈਨਾਂ ਪਈਆਂ ਹੋਈਆਂ ਨੀਚੇ, ਔਰ ਬਾਕੀ ਸਮਾਨ ਗੱਡੀ ਦਾ। ਇਹਦੇ ਵਿੱਚ ਫਾਇਰ ਐਕਸਟਿੰਗੁਇਸ਼ਰ ਔਰ ਜਿਹੜਾ ਟ੍ਰਾਇੰਗਲ ਹੈ, ਰਿਫਲੈਕਟਰ ਜਿਹੜੇ ਨੇ ਵੀ ਜਦੋਂ ਗੱਡੀ ਖਰਾਬ ਹੋ ਜਾਂਦੀ ਉਹ ਆਪਾਂ ਪਿੱਛੇ ਰੱਖਦੇ ਹਾਂ, ਉਹ ਮਸਟ ਇਸ ਕੰਪਾਰਟਮੈਂਟ 'ਚ ਹੋਣੇ ਚਾਹੀਦੇ ਆ ਹਮੇਸ਼ਾ। ਓਕੇ, ਫਿਰ ਗੱਡੀ ਦੇ ਜਿਹੜੇ ਬਾਕੀ ਇੰਟੀਰੀਅਰਸ ਨੇ, ਉੱਪਰ ਕਬਰਡ, ਫਾਈਲ ਵਗੈਰਾ ਰੱਖਣ ਦੀ ਜਗ੍ਹਾ, ਛੋਟਾ ਮੋਟਾ ਸਮਾਨ ਰੱਖਣ ਦੀ ਜਗ੍ਹਾ, ਇੱਥੇ ਥੋੜਾ ਸਮਾਨ ਰੱਖਣ ਦੀ ਜਗ੍ਹਾ ਕਿ ਤੁਸੀਂ ਆਪਣੇ ਜੋ ਵੀ ਡਾਕੂਮੈਂਟਸ ਜਾਂ ਪੈਸਾ ਆਪਣਾ ਪਰਸ ਵਗੈਰਾ ਰੱਖ ਸਕਦੇ ਆ। ਇੱਥੇ ਛੋਟਾ ਮੋਟਾ ਸਮਾਨ ਰੱਖਣ ਦੀ ਜਗ੍ਹਾ ਹੁੰਦੀ ਆ। ਤੇ ਸੀਟਸ ਜਿਹੜੀਆਂ ਨੇ ਉਹ ਕਾਫੀ ਤਰੀਕੇ ਨਾਲ ਐਡਜਸਟ ਕਰ ਸਕਦੇ ਹੋ, ਉੱਪਰ ਕਰ ਸਕਦੇ ਹੋ, ਨੀਚੇ ਕਰ ਸਕਦੇ ਹੋ। ਔਰ ਇਹ ਜਿਹੜਾ ਗੱਡੀ ਦਾ ਹੈਗਾ ਇਹ ਆਪਣਾ ਪੈਨਲ ਹੈ। ਇਹਦੇ ਵਿੱਚ ਕਾਫੀ ਗੇਜਿਸ ਨੇ। ਪਹਿਲਾਂ ਮੈਂ ਤੁਹਾਨੂੰ ਜਿਹੜੇ ਬਾਹਰ ਦੇ ਵਿੰਡੋਜ਼ ਜਿਹੜੇ ਬਾਹਰ ਦੇ ਗਲਾਸਿਸ ਹੈਗੇ ਉਹਦਾ ਦੱਸ ਦਿਆਂ। ਇਹ ਗਲਾਸਿਸ ਜਿਹੜੇ ਨੇ ਤੁਸੀਂ ਅੰਦਰੋਂ ਐਡਜਸਟ ਕਰ ਸਕਦੇ ਹੋ। ਜਿੱਦਾਂ ਇਹ ਲੈਫਟ ਸਾਈਡ ਦਾ ਗਲਾਸ ਇਹ ਵਾਲਾ ਐਡਜਸਟ ਕਰਨਾ, ਤੁਸੀਂ ਇਹ ਲੈਫਟ ਸਾਈਡ ਦਾ ਬਟਨ ਪੁਸ਼ ਕੀਤਾ, ਉਹਦੇ ਬਾਅਦ ਜਿਸ ਤਰਫ ਤੁਸੀਂ ਉਹਨੂੰ ਮੂਵ ਕਰਨਾ ਹੈ ਉਧਰ ਮੂਵ ਕਰ ਸਕਦੇ ਹੋ, ਰਾਈਟ। ਤੇ ਇਹ ਜਿਹੜੇ ਮਿਰਰਸ ਹੁੰਦੇ ਆ, ਸਰਦੀਆਂ 'ਚ ਸਨੋ ਪੈਂਦੀ ਆ ਜਾਂ ਬਾਰਿਸ਼ ਪੈਂਦੀ ਆ ਤੇ ਇੱਥੇ ਇੱਕ ਬਟਨ ਹੁੰਦਾ ਆਹ ਵਾਲਾ, ਇਹਦੇ ਉੱਪਰ ਲਿਖਿਆ ਹੁੰਦਾ ਮਿਰਰ ਹੀਟ। ਤੇ ਇਹ ਮਿਰਰ ਨੂੰ ਗਰਮ ਰੱਖਦਾ, ਤੁਸੀਂ ਇਹਨੂੰ ਪੁਸ਼ ਕਰ ਦੇਣਾ, ਇਹਨੇ ਆਪਣਾ ਕੰਮ ਸ਼ੁਰੂ ਕਰ ਦੇਣਾ। ਮਿਰਰ ਦੀ ਜਿਹੜੀ ਹੈ ਹੀਟ ਹੁੰਦੀ ਰਹੇਗੀ ਔਰ ਤੁਹਾਡੇ ਸ਼ੀਸ਼ਿਆਂ ਦੇ ਉੱਪਰ ਜਿਹੜਾ ਉਹ ਪਾਣੀ ਨਹੀਂ ਜੰਮੇਗਾ, ਉਹ ਫਰੋਸਟ ਹੁੰਦਾ ਰਹੇਗਾ। ਆਹ ਜਿਹੜਾ ਬਟਨ ਹੈਗਾ ਇਹ ਹੈਗਾ ਤੁਹਾਡੀ ਰਾਤ ਨੂੰ ਜਦੋਂ ਪੈਨਲ ਬੋਰਡ ਦੀ ਕਾਫੀ ਲਾਈਟਸ ਹੁੰਦੀਆਂ ਤੁਹਾਡੀ ਅੱਖਾਂ ਨੂੰ ਪੈਂਦੀਆਂ, ਤੇ ਇਹ ਲਾਈਟ ਨੂੰ ਤੁਸੀਂ ਵਧਾ ਸਕਦੇ ਹੋ ਔਰ ਪੈਨਲ ਬੋਰਡ ਦੀਆਂ ਲਾਈਟਾਂ ਨੂੰ ਘਟਾ ਸਕਦੇ ਹੋ, ਠੀਕ ਹੈ ਜੀ। ਇਹ ਜਿਹੜੀ ਛੋਟੀ ਸਕਰੀਨ ਆ, ਇਹਦੇ 'ਚ ਤੁਹਾਡੇ ਕਿਲੋਮੀਟਰਸ ਆਉਂਦੇ ਰਹਿੰਦੇ ਆ, ਗੱਡੀ ਦੇ ਕੀ ਕਿਲੋਮੀਟਰਸ ਆ, ਗੱਡੀ ਕਿਸ ਫੰਕਸ਼ਨ ਤੇ ਆ, ਅੱਜ ਇਸ ਟਾਈਮ ਬਾਹਰ ਦਾ ਟੈਂਪਰੇਚਰ ਕਿੰਨਾ ਹੈ ਤੇ ਟਾਈਮ ਕੀ ਹੈ ਔਰ ਕਿਹੜੇ ਗੀਅਰ ਦੇ ਵਿੱਚ। ਜਦੋਂ ਤੁਸੀਂ ਇੱਥੇ ਗੇਅਰ ਤੁਸੀਂ ਚੱਲਣਾ ਸ਼ੁਰੂ ਕਰੋਗੇ ਇੱਥੇ ਡੀ ਆ ਜਾਏਗਾ ਜਾਂ ਫਾਰਵਰਡ 1 ਆਏਗਾ, ਡਰਾਈਵ ਆ ਜਾਏਗਾ। ਔਰ ਇਹ ਫੁੱਲੀ ਆਟੋਮੈਟਿਕ ਗੱਡੀ ਆ ਤੇ ਉਹਦੇ ਵਿੱਚ ਇੱਥੇ ਦੇਖੋ ਕਿ ਕੋਈ ਗੀਅਰ ਦਾ ਕੋਈ ਲੀਵਰ ਨਹੀਂ ਹੈ, ਇਸ ਕਰਕੇ ਅਸੀਂ ਫੁੱਲ ਹੀ ਆਟੋਮੈਟਿਕ ਗੱਡੀ ਹੈਗੀ ਹੈ। ਇਹਦੇ 'ਚ ਆਹ ਦੋ ਫੰਕਸ਼ਨ ਨੇ, ਇਹਦੇ ਉੱਪਰ ਲਿਖਿਆ ਹੋਇਆ ਤੁਸੀਂ ਪੜ੍ਹ ਸਕਦੇ ਹੋ, ਮੈਨੂਅਲ ਐਂਡ ਆਟੋਮੈਟਿਕ, ਠੀਕ ਹੈ ਨਾ। ਇਹਨੂੰ ਜੇ ਤੁਸੀਂ ਅੰਦਰ ਨੂੰ ਪੁਸ਼ ਕਰ ਦੋਗੇ ਤੇ ਗੱਡੀ ਮੈਨੂਅਲ ਹੋ ਜਾਏਗੀ, ਅੰਦਰ ਨੂੰ ਪੁਸ਼ ਕਰੋਗੇ ਗੱਡੀ ਮੈਨੂਅਲ ਹੋ ਜਾਏਗੀ। ਉਹਦੇ ਬਾਅਦ ਸਟਿਕ ਨੂੰ ਅਪ ਐਂਡ ਡਾਊਨ, ਅਪ ਨੀਚੇ ਨੂੰ ਡਾਊਨ ਤੇ ਐਂਡ ਅਪ, ਉਹਦੇ ਨਾਲ ਗੇਅਰ ਘਟਣਗੇ ਔਰ ਵਧਣਗੇ। ਜਿਹੜਾ ਅਸੀਂ ਅੱਗੇ ਕਰਦੇ ਹਾਂ ਇਸ ਟਾਈਮ ਇਹ 0 ਤੇ ਹੈਗੀ ਆ ਆਪਣਾ ਇੰਜਨ ਬ੍ਰੇਕ ਤੇ, ਆ ਇੰਜਨ ਬ੍ਰੇਕ ਦਾ ਨਿਸ਼ਾਨ ਹੈ, ਇਹ 'ਚ 8 ਲਿਖਿਆ ਹੋਇਆ ਜੀ, 8 ਸੈਟਿੰਗ ਹੈਗੀਆਂ ਨੇ ਇੰਜਨ ਬ੍ਰੇਕ ਦੀਆਂ, ਠੀਕ ਹੈ। ਤੇ ਇੰਜਨ ਬ੍ਰੇਕ ਦੀਆਂ ਉਸ ਸੈਟਿੰਗ ਦੇ ਹਿਸਾਬ ਨਾਲ ਤੁਸੀਂ ਆਪਣਾ ਇੰਜਨ ਬ੍ਰੇਕ ਯੂਜ਼ ਕਰ ਸਕਦੇ ਹੋ। ਇਹਦੇ ਪਰ ਲਿਖਿਆ ਹੋਇਆ ਆਲਰੇਡੀ ਪਾਰਕਿੰਗ ਬ੍ਰੇਕ ਔਰ ਟ੍ਰੇਲਰ 에ਅਰ ਸਪਲਾਈ, ਠੀਕ ਹੈ ਨਾ। ਇਹ ਜਦੋਂ ਤੁਸੀਂ ਰੁਕਣਾ ਕਿਤੇ ਤੇ ਇਹਨੂੰ ਹਮੇਸ਼ਾ ਖਿੱਚ ਦੇਣਾ, ਇਹ ਤੁਹਾਡੀ ਬ੍ਰੇਕਸ ਦਾ ਕੰਮ ਕਰਦੀ ਹੈ, ਹੈਂਡ ਬ੍ਰੇਕ ਦਾ। ਇਹਨੂੰ ਤੁਸੀਂ ਹਮੇਸ਼ਾ ਗੱਡੀ ਨੂੰ ਖਿੱਚ ਕੇ ਜਿਸ ਟਾਈਮ ਗੱਡੀ ਰੋਕਣੀ ਹੈ ਇਹਨੂੰ ਖਿੱਚ ਦੇਣਾ ਹਮੇਸ਼ਾ। ਇਹ ਆਦਤ ਲਗਾਉਣੀ, ਜਦੋਂ ਕਿਤੇ ਤੁਸੀਂ ਰੁਕ ਗਏ ਉਸੇ ਟਾਈਮ ਸਭ ਤੋਂ ਪਹਿਲਾਂ ਇਹਨੂੰ ਖਿੱਚਣਾ, ਕਿਉਂਕਿ ਸਾਡਾ ਕਈ ਵਾਰ ਧਿਆਨ ਖੱਬੇ ਸੱਜੇ ਹੋ ਜਾਂਦਾ ਔਰ ਸਾਡਾ ਜਿਹੜਾ ਪੈਰ ਹੈ ਉਹ ਬ੍ਰੇਕ ਤੋਂ ਹਲਕਾ ਜਿਹਾ ਉੱਠ ਜਾਂਦਾ ਔਰ ਗੱਡੀ ਰੋਟੇਟ ਕਰਨਾ ਸ਼ੁਰੂ ਕਰ ਦਿੰਦੀ, ਸਾਨੂੰ ਪਤਾ ਨਹੀਂ ਲੱਗਦਾ। ਬਾਕੀ ਇਹ ਸਾਰੀਆਂ 에ਅਰ ਕੰਡੀਸ਼ਨ ਦੀਆਂ ਔਰ ਹੀਟਰ ਦੀਆਂ ਸੈਟਿੰਗਸ ਨੇ। ਤੇ ਆ ਜਿਹੜਾ ਹੈ ਇੰਟਰ ਐਕਸਲ ਲੋਕ ਹੈ, ਜਿਹੜੇ ਆਪਾਂ ਐਕਸਲ ਲੌਕ ਕਰਦੇ ਹਾਂ ਉਹਦਾ ਹੈ। ਇਹ ਸਸਪੈਂਸ਼ਨ 에ਅਰ ਦਾ ਤੇ ਰੀਅਲ ਡਿਫਰੈਂਸ਼ੀਅਲ ਲੌਕ ਦਾ, ਔਰ ਇਹ